हैलो एंड वेलकम गाइस, आई होप तुसीं सारे घैंट होवोगे। ते गाइस आपां पूरे घैंट आ ते मुंडे ओह कहिंदे मिस्त्री दा काम वी चल रिहा। इधरले पासे अपना छत बण गई, छत पै गई मतलब, ते इह बणाया सी आपां स्पेयर पार्ट वास्ते, वी दुकान बणाई है छोटी जिही। बाकी समान तां इधर रख रुख लिया करांगे, कोई चक्कर नहीं गा। ते वी मेन मेन समान कहिंदे वी उहदे विच रख लिया करांगे, है ना। स्पेयर पार्ट की दुकान जरूरी हुंदी है वेल्डिंग की दुकान दे नाल, ते उह आपां पावांगे ते उत्थे डैडी बैजा करनगे, आपां इधर कम कुम कर लिया करांगे। ओके हो जू कम। तो आ रह गए थे वार वूर जो यार, अज बदलवाई जी हो गई। फिर मैं मिस्त्रियों को कहा, मैं कहा भी यार तुम रह दो बई, एवें मुड़ के इधरलियाँ चादर चकनिया सी ना, चादर चक के तो फिर ये उच्चिया कर दी पिछों भी, तो आके चादर होर मूहरे पानी सी। तो की हो गया, की हो गया वज गई मरिया, तो करके फिर मैं हजे चक लिया। फिर संद है महंगे बई, दो दो ढाई ढाई लख के सारे संद आ भैन देने भेजी आने, मुड़ के पानी पै गया, मुड़ के औखा होना काम। मैं धुप जी लग ही रहा, कल धुप का दस रहा वैदर तो। तो बाकी वेखो मीह मूह पई जाता, लिटल बॉय भी भज गया बेचारा। कोई नहीं यार, लिटल बॉय सॉरी यार, क्योंकि जदों चादर पै गई फिर नहीं कोई चक्कर, आप चादर होर गह पै गई फिर तू अंदर आ जा करेंगे, कोई चक्कर नहीं गा। तो बाकी अज गाइस आप जी यदि टर्बो है ना वो खोल के वेखा, इन खोलना टापा जहा बल्ले तेरे कमेंट रखना, नप के खोलना पैदा खुल गया। लो भाई ये जी टर्बो है ना, ये चेंज करवानी आप, तेल मार दी सी ये आप खोल के अज वेखते मोगे जाके चेंज करा के लेके आने। तो बाकी भट्ठी वाला काम, एयर कलीनर वाला काम अज सारा फाइनल कर देने, जे मीह ना आए तो, क्योंकि समान फिर ही आऊगा, फिर ही इतने काम होगा। जे मीह आ गया फिर तो भाई कुछ भी नहीं होना। भाई मेरे भीर शो उपरली लाती सी, टर्ब खोलनी सी, आह पैप आप लाती है हूँ, तो हूँ आह पैप ला के इतों, तो नट नुट ये पै आह पैप वाले खोल के पैप वाले नट, तो फिर वेखने की मतलब अपने छट जी वाली गई, चल कोई नहीं। तो आह नट नुट खोल के टर्ब खोल के फिर लैके जाने मोगे, फिर वेखते पहले आह भी लाना पैना थैड वाला, फिर खोलेंगे नट नुट ये खोल के भी सैड। लो भाई मेरे वीरियो ताली शो तो खोलती सी, तुम दस्या सी, तो सैड वाली भी खोलती आप, हाउस पैप भी लाती, इधरली भी लाती आप। हूँ बस आह तेल वाले दोवें नट खोल के फिर आ पैर खोल के, तो बस टर्बो अपनी लैनी है, तो ये खोल के फिर वेखते हैं। तो ये उत्ते ना शो कस जाएंगे, सैड वाली नहीं कसते आप, उपर वाली कस जाएंगे, क्योंकि जो मीह मूह आ गया ना ये पानी ना पवे पैर पूर है ना, क्योंकि मौसम का ना यार कोई भी नहीं पता, अज तो मीह पूरा दस रहा नट। तो बाकी वेखते हैं मेरे वीर मोगे चलते हैं, बस टर्बो लैके फिर टर्बो चेंज करवा के लियाने, तो चलते हैं। लो भाई मेरे वीर ताली पैप भी खोल ली आप, थले पैप ना आह जी इतों क्ड ली आह पैप के, तो ये आप खोल के टर्बो फिर क्ड लाँगे इतों नट ना, चाबी चुबी जी नहीं पीती ना, कोई गोटी पीती है ना चज ना कुछ पाता, फिर मैं खोल के फिर ही ला लाँगे इनू है ना। तो आह तो बच्चे चढ़ ही जाती है, बाद लै भी जाती है, कोई चक्कर नहीं गा, ये टैट ही आ पैप तो, पर कलंप लाने की लड़ नहीं गई। तो आह नट हूँ खोल के पैर वाले टर्बो क्ढीए बहर, आह तो खोल लिया एक, तो आह दो तीन रह गए जो भी खोल के, तो फिर लो भाई मेरे भीर टर्बो कहते आप खोल ली आ, तो आह पैप भी नालों खोल दें आह पैप। तो बाकी वे पक्की बुखी जमा ओके सी, पर यार मगलैल मार दी सी आवे इधर दी, मगलैल हों के होंगे भाई तेल जावे सड़ती सी इधर दी, तो आवे इतों खोल ली आ हूँ ओके है कम पूरा। तो इतने लिया के आप होर लिया के जी टर्बो कसनी वो भी आई कस देनी आप, ठीक है। तो आप खोल के फिर इतने रख देने, तो जाने फिर टर्बो लेके आने मोगे, फिर वेख लो भाई मुंडे टर्बो आप खोल ली है, तो आह नट नुट भी इतने कसके रखते आप, ठीक है। पैप उप सारे संभालती है जी, टर्बो साफ सूफ करके कि रख ली है, तो हूँ ये आ जी उपर वाली शो आई कस दें, सैड वाली वेख लें, सैड भी कस दी तो सैड जी तो रख लें भी, तो उपर वाली कसनी है यार, मौसम का 1% का नहीं भरोसा, ठीक है। फिर पानी पुनी पै जाए फिर एवें नुकसान हो जूगा कि नहीं। बाकी मौसम बेईमान आज पूरा, तो पता ही नहीं आवे बदल बुदल जे कि डकन डाले भुल चुके इधर उधर आ जाए तो काम खराब हो जाए मुंडे। तो बाकी वेखते हैं जाने हूँ, तैयारी है पूरी, तो जाके मोगे फिर मिलने। मेरे ड्रैगन को पहुँच गए है, मीह कारण ट्रैक्टर रखे पई आ, ट्रैक्टर भी खोलते रात है, गार्ड भी खोलते मुंडे ने, ट्रैक्टर आडी खोले पे आ चली जाती है। ड्रैगन की रिपेयर, ड्रैगन की रिपेयर। लो भाई मुंडे गिल आ गए, मोगे पहुंचने वाले आ, चल के फिर वेखते टर्बो चेंज करवाई सी, थोड़ा पता टर्बो जी सी चेंज करवाई सी, आप टाइम नहीं लगा यार, वीडियो तो बनानी सी, हम चेता आया आए थे कबाड़ बाजार के, उत्थे रैम जे वेखते फिरते अपने 735 वाले,
ਤੇ ਲਿਟਰ ਬੁਆਏ ਵਾਲੇ ਦੇਖਦੇ ਫਿਰਦੇ ਜੇ ਮਿਲ ਜਾਣ ਤੇ ਯਾਰ ਅਸੀਂ ਅੱਛਾ ਵੀ ਦੇਖ ਲਈਏ ਜਿਹੜਾ ਫਿਰ ਪੁਆ ਕੇ ਲੈ ਜਾਂਗੇ ਨਾ ਇੱਥੋਂ ਆ ਕੇ ਤੇ ਦੇਖਦੇ ਫਿਰਦੇ ਸੀ ਉਹ ਐਪਲ ਪਹੁੰਚਦਾ ਫਿਰਦਾ ਪਤਾ ਨਹੀਂ ਕੀ ਯਾਰ ਉੱਥੇ ਬਾਈ ਕੋਲ ਫਿਰ ਵੇਖਦੇ ਮਗਰਾੜ ਮਜ਼ਰੂੜ ਵੇਖਦੇ ਫਿਰਦੇ ਸੀਗੇ ਤੇ ਹੁਣ ਅਸੀਂ ਇਕੱਲੀਆਂ ਪਲੇਟਾਂ ਜਿਹੜੀਆਂ ਹੁੰਦੀਆਂ ਉਹ ਲੈ ਕੇ ਜਾਵਾਂਗੇ ਤੇ ਰਿਮ ਆਪਾਂ ਜਿਹੜੇ ਆ ਉਹ ਹੈਪੀ ਵਾਲੇ ਗੇਰਾ ਚੜਾ ਕੇ ਟਾਇਰ ਤੇ ਚੈੱਕ ਕਰਾਂਗੇ ਆਪਾਂ ਟਰੈਕਟਰ ਨੂੰ ਵੀ ਕੀ ਪਰਫਾਰਮੈਂਸ ਆ ਟਰੈਕਟਰ ਦੀ ਪਲੇਟਾਂ ਹੁਣ ਲਈ ਜਾਂਦੇ ਆ ਪਲੇਟਾਂ ਖੋਲਣੀਆਂ ਆਪਾਂ ਤੇ ਫਿਰ ਵੇਖ ਕੀ ਬੰਦਾ ਪਲੇਟਾਂ ਕੀ ਹੋ ਗਿਆ ਤੈਨੂੰ ਤੂੰ ਸੱਚ ਰਿਹਾ ਤੂੰ ਟਾਈਮ ਲੱਗੂ ਤੈਨੂੰ ਬਾਈ ਤੂੰ ਅਸਤਾਰ ਧਾਰ ਲੈ ਮੈਨੂੰ ਅੱਛਾ ਅਸਤਾਰ ਪਰਾਂ ਕਰ ਪੈਸੇ ਲੈ ਲੈ ਮੈਂ ਕੈਮਰਾ ਵੀ ਨਹੀਂ ਕਿੱਥੇ ਚਲਾਉਣਾ 10000 ਰੁਪਏ ਕੋਲੈਬੋਰੇਸ਼ਨ ਅੱਛਾ ਹੋਰ ਕੁਝ ਕੀ ਤੂੰ ਦਾ ਰਿਸ਼ਤੇਦਾਰ ਆ ਤਾਂ ਤੇਰੇ ਤੋਂ ਨਹੀਂ ਲਈ ਦੇਗੇ ਅੱਛਾ ਹੋਰ 10000 ਰੁਪਏ ਕੋਲੈਬੋਰੇਸ਼ਨ ਆ ਅੱਛਾ ਇੰਸਟਾ ਦੀ ਸਟੋਰੀ ਇੰਸਟਾ ਤੇ ਪਾਉਣੀ ਹੈ 10000 ਰੁਪਏ ਅੱਛਾ ਠੀਕ ਉਹ ਵੱਖਰਾ ਵਾ ਰੀਲ ਦੀ ਮੈਨੂੰ ਡੀਐਮ ਕਰੋ ਬਾਈ 11000 ਤੂੰ ਕਾਹਦਾ ਕਮਿਸ਼ਨ ਲੈਣਾ ਲਓ ਬਾਈ ਮੁੰਡੇ ਉਹ ਕਹਿੰਦੇ ਪਲੇਟਾਂ ਪੋਟਾ ਖਲਾ ਲਿਆ ਤਵਾ ਕੇ ਅਪਾਰਗੇ ਵਿੱਚ ਲੜ ਗਏ ਲੜ ਪਾ ਰਹੇ ਯਾਰ ਕਿੰਨੀ ਭਾਰੀ ਪਈ ਇਹ ਇੱਕ ਹੈ 20 ਕਿਲੋ ਦੀ ਆਪਾਂ ਤਿੰਨ ਬੰਦੇ ਭਾ ਕੇ ਲੈ ਕੇ ਜਾਣੇ ਆ ਠੀਕ ਹੈ ਜੀ ਆਪੀ ਫਿਰ ਚੱਲ ਗਏ ਟਾਈਮ ਬਹੁਤ ਹੋ ਗਿਆ ਯਾਰ ਚਲੋ ਬਾਈ ਕਿੰਨਾ ਕੁ ਭਾਰਾ ਹੈ 15-20 ਕਿਲੋ ਦਾ 26-27 ਕਿਲੋ ਫਿਰ ਮੇਰਾ ਕੰਡੇ 'ਚ ਫਰਕ ਹੈ ਕੰਡੇ 'ਚ ਫਰਕ ਟਰੈਕਟਰ ਦਾ ਸਮਾਨ ਸਮੂਨ ਦਾ ਲਿਆ ਸੀਗਾ ਉਹ ਨਹੀਂ ਆਹ ਇਹ ਤਾਂ ਇਹ ਥੋੜ੍ਹੀ ਤੇਰਾ ਕਹਿੰਦਾ ਬਾਈ ਯਾਰ ਇਹਦਾ ਭੱਠੀ ਭੁੱਟੀ ਵਾਸਤੇ ਪੇਪਾ ਪੁੱਪਾ ਹੀ ਲੈਣ ਆਇਆ ਪਲੇਟ ਜੀ ਲੈਣ ਆਏ ਸੀਗੇ ਤੇ ਉਹ ਲੈ ਕੇ ਨਹੀਂ ਗਏ ਸੀਗੇ ਨਾ ਹਜੇ ਪੁੱਛ ਬਾਈਆਂ ਨੂੰ ਕਿੱਥੇ ਆ ਪੁੱਛ ਗਏ ਇੱਧਰ ਵੀ ਲੋਹਾ ਪਿਆ ਇਹ ਸਾਹਮਣੇ ਤੇ ਵੇਖਾਂ ਯਾਰ ਕਿੱਥੇ ਆ ਕੁਮਰਾ ਨਾ ਲਈ 15 ਲੋਹਾ ਕੀਤਾ ਪਿਆ ਬਾਈਆਂ ਨੂੰ ਪੁੱਛ ਲੈ ਯਾਰ ਆ ਗਏ ਸੀਗੇ ਵਰਕਸ਼ਾਪ ਤੇ ਹੁਣ ਆਪਾਂ ਟਰਬੋ ਕੱਸਦੇ ਹਾਂ ਤੇ ਆਹ ਟਰਬੋ ਲਿਆਂਦੀ ਸੀਗੀ ਤੁਸੀਂ ਦੇਖ ਲਓ ਇੱਕ ਵਾਰੀ ਚੈੱਕ ਕਰ ਲਓ ਉਹੀ ਠੀਕ ਆ ਉਹਦੇ ਨਾਲ ਦੀ ਆ ਵੈਸੇ ਤੇ ਆਪਾਂ ਹੁਣ ਕੱਸ ਕੇ ਤੇ ਫਿਰ ਵੇਖਦੇ ਆ ਕੀ ਕਹਿੰਦੇ ਆ ਹੁਣ ਤਾਂ ਨਹੀਂ ਮਾਰਦਾ ਮਗਲੈਰ ਮਗਲੂਲ ਤੇ ਆਹ ਆਪਾਂ ਲਿਆਂਦੇ ਸੀਗੇ ਪਲੇਟਾਂ ਇਹ ਆਪਾਂ ਵੇਖ ਲਿਆ ਸਹੀ ਆ ਪੂਰਾ ਓਕੇ ਆ ਠੀਕ ਆ ਇਹ ਕੜਿਆਂ ਦੇ ਵਿੱਚੋਂ ਖੋਲ੍ਹ ਕੇ ਦਿੱਤਾ ਉਹਨਾਂ ਨੇ ਤੇ ਇਹ ਪੈ ਜਾਣਗੇ ਤੇ 16 ਦੇ ਟਾਇਰ ਪੈ ਜਾਣਗੇ ਰਿਮ ਵੀ 16 ਇੰਚੀ ਪੈ ਜਾਣਗੇ ਆਪਣੇ ਬਈ 10 ਨੰਬਰ ਗੋਟੀ ਚੱਕੀ ਬਾਈ ਚੱਕਦੇ ਆ ਭਰਾ ਚੱਕ ਲੈ ਬਾਈ ਚਲਾ ਲਈ ਆ ਫੇਰ ਕਹਿੰਦੇ ਤਿਆਰੀ ਆ ਟਰਬੋ ਕਾਸਤੀ ਸੀਗੀ ਤੇ ਉਹਨਾਂ ਥੋੜਾ ਜਿਹਾ ਬੈਂਜੋ ਬੋਲਟ ਦਾ ਚੱਕਰ ਸੀਗਾ ਉਹ ਹੈਪੀ ਕਰੀ ਜਾਂਦਾ ਤੇ ਕਰਕੇ ਫਿਰ ਵੇਖਦੇ ਆ ਸਟਾਰਟ ਸਟੂਟ ਕਰਕੇ ਤੇ ਚੋਬਰ ਨੂੰ ਤੇ ਅੱਗ ਪੂਰੀ ਚੱਲੀ ਜਾਂਦੀ ਵੀਰੋ ਪਲੇਟਾਂ ਤੇ ਨਿਸ਼ਾਨ ਲਾ ਲਿਆ ਵਿਆਹ ਵੀ ਨਹੀਂ ਆਉਂਦਾ ਮੈਨੂੰ ਤਾਂ ਕੋਈ ਖਾਣ ਪੀਣ ਨੂੰ ਜੀ ਕਰਦਾ ਇਹ ਮੇਰੇ ਵੀਰੋ ਇਹ ਹੈਗਾ ਟਰਬੋ ਵਾਲੀ ਭੱਠੀ ਦੀ ਨਾ ਉਹ ਜੱਟ ਕਹਿੰਦੇ ਪਲੇਟਾਂ ਤੇ ਸਾਰੀਆਂ ਪਲੇਟਾਂ ਵਰਤਣੀਆਂ ਹੈਪੀ ਵਾਲੀ ਸੈਂਸਰ ਦਾ ਵੀ ਪਲੇਟ ਦਾ ਉਹ ਬਣਾਉਣਾ ਸੀਗਾ ਦੂਜਾ ਆਪਣਾ ਸੈਂਸਰ ਵਾਲੀ ਦਾ ਪਲੇਟ ਜੀ ਬਣਾਉਣੀ ਸੀਗੀ ਹੋਰ ਭੱਠੀ ਤੇ ਵੈਲਡ ਕਰਨੀ ਸੀਗੀ ਇਹ ਕਹਿੰਦਾ ਚੱਲ ਯਾਰ ਦੋਵੇਂ ਵੈਲਡ ਕਰ ਲੈ ਇਕੱਠੀਆਂ ਦੇ ਮੂਰੀ ਕੱਢ ਦੇ ਤੇ ਫਿਰ ਵੇਖਦੇ ਆ ਕੀ ਬਣਦਾ ਹੁਣ ਖਰਾਬ ਤੇ ਮੂਰੀ ਕੱਢਾਂਗੇ ਫਿਰ ਵੇਖਦੇ ਆ ਮੁੰਡੇ ਉਹ ਸੱਲ ਮਾਰਤਾ ਸੀਗਾ ਆਪਾਂ ਪਲੇਟ ਦੇ ਵਿੱਚ ਹੁਣ ਕਿਰਾਂ ਖੁੱਲਾ ਸੱਲ ਮਾਰ ਕੇ ਬਾਕੀ ਜਿੰਨਾ ਵੀ ਹੋਇਆ ਬਾਕੀ ਤੂਲੀ ਨਾ ਕਰ ਦਾਂਗੇ ਤੇ ਇਹਦੇ ਵਿੱਚ ਹੋਲ ਕਰਨਾ ਆਪਾਂ ਗੋਲ ਤੇ ਉਹ ਕਰਕੇ ਫਿਰ ਵੇਖਦੇ ਆ ਕੀ ਬਣਦਾ ਫਿਰ ਸੁਰਾਖਾਂ ਦੇ ਨਿਸ਼ਾਨ ਲਾਵਾਂਗੇ ਜਿਹੜੇ ਸੁਰਾਖ ਮਾਰਨੇ ਭੱਠੀ ਮੂਰੇ ਤੇ ਫਿਰ ਲਾ ਕੇ ਫਿਰ ਕੱਸਦੇ ਆ ਵੇਖਦੇ ਆ ਕੀ ਬਣਦਾ ਕੀ ਨਹੀਂ ਮੇਰੇ ਵੀਰੋ ਹੋਲ ਥੋੜਾ ਜਿਹਾ ਰਹਿ ਗਿਆ ਬਸ ਬਾਕੀ ਕੱਢਤਾ ਆਪਾਂ ਤੇ ਪੈਪ ਵਿੱਚ ਪਾਉਣੀ ਆ ਉਹ ਦੋ ਦੀ ਉਹ ਸਾਹਮਣੇ ਪਈ ਜਿਹੜੀ ਸਲੈਂਸਰ ਵਾਲੀ ਉਹ ਤੇ ਫਿਰ ਵੇਖਦੇ ਆ ਕੀ ਬਣਦਾ ਥੋੜਾ ਜਿਹਾ ਰਹਿ ਗਿਆ ਬਸ ਹੁਣ ਤਾਂ ਕੰਪਾਸਾ ਕੰਪੂਸਾ ਮਿਲ ਕੇ ਰੱਖੀ ਪਈਆਂ ਥੋੜਾ ਜਿਹਾ ਰਹਿ ਗਿਆ ਬਣਾਉਂਦੇ ਹਾਂ ਉਹ ਜਿਹੜਾ ਆਪਾਂ ਹੌਲੀ ਕੱਢੇ ਸੀਗੇ ਆਹਾ ਸੱਲ ਕੱਢਿਆ ਸੀਗਾ ਸੱਲ ਸਹੀ ਨਿਕਲਿਆ ਇਹ ਨਹੀਂ ਗੱਲ ਪਤਾ ਕੀ ਚੱਕਰ ਪੈਂਦਾ ਜਿਹੜੀ ਆਪਣੀ ਆਹ ਪੈਪ ਨੀਗੀ ਉਹ 2 ਇੰਚੀ ਸੀਗੀ ਪੈਪ ਹੈ ਨਾ ਤੇ ਉਹ ਆਪਾਂ ਲਿਆਂਦੀ ਵੱਡੀ ਥੋੜ੍ਹੀ ਜਿਹੀ ਮਤਲਬ ਵੀ ਵੈਲਡ ਕਰਨ ਨੂੰ ਹੈ ਨਾ ਪਹਿਲਾਂ ਵੀ ਆਪਣੀ ਉਹੀ ਹੋਈ ਵੀ ਸੀਗੀ ਪਹਿਲਾਂ ਤਾਂ ਕਰਕੇ ਇਹ ਹੋਈ ਵੀ ਸੀਗੀ ਭੱਠੀ ਦਾ ਜਿਹੜਾ ਮੂੰਹ ਸੀਗਾ ਉਹ ਇੱਦਾਂ ਦਾ ਸੀਗਾ ਅਤੇ ਹੁਣ ਆ ਜਿਹੜਾ ਮੂੰਹ ਤੁਹਾਨੂੰ ਮੈਂ ਦਿਖਾਉਂਦਾ ਉਹ ਇੱਦਾਂ ਦਾ ਮੂੰਹ ਹੈ ਨਾ ਅਤੇ ਵੀ ਮਤਲਬ ਇੱਥੇ 1.25 ਦੀ ਪੈਪ ਜਿੰਨਾ ਵੀ ਮੂਰਾ ਕੱਢਣਾ ਸੀਗਾ ਅਤੇ ਆਪਾਂ ਕੱਢਤਾ ਇਹ 2 ਦੀ ਪੈਪ ਜਿੰਨਾ ਹੈ ਨਾ ਹੈਪੀ ਨੇ ਕਢਵਾਤਾ ਹਾਂ ਚੱਲ ਕੋਈ ਨਹੀਂ ਆਪਾਂ ਹੀ ਹੋ ਗਏ ਅਤੇ ਮਤਲਬ ਵੀ ਇਹ ਖੁੱਲ੍ਹਾ ਨਿਕਲ ਗਿਆ ਹੁਣ ਇਹ ਪਲੇਟਾਂ ਹੋ ਗਈਆਂ ਖਰਾਬ ਹੁਣ ਸਾਨੂੰ ਦੁਬਾਰਾ ਕੱਢਣਾ ਪੈਣਾ 1.25 ਦਾ ਮੂਰਾ ਕੱਢਣਾ ਪੈਣਾ ਇੰਨਾ ਮੂਰਾ ਕੱਢਣਾ ਸੀਗਾ ਆਹ ਪੈਪ ਜਿੰਨਾ ਇੰਨਾ ਮੂਰਾ ਕੱਢਣਾ ਪੈਣਾ ਅਤੇ ਫਿਰ ਆਹ ਪੈਪ ਆ ਜਿਹੜੀ ਉੱਤੇ ਰੱਖ ਕੇ ਇੱਦਾਂ ਕਰਕੇ ਵੈਲਡ ਕਰਨੀ ਪੈਣੀ ਆ ਇੱਦਾਂ ਪੈਂਦੀ ਹੈ 1.25 ਦੀ ਪੈਪ ਓਏ ਹਾਂ ਪੱਲੇ ਤਰੇ ਵਿਡੀਆਂ ਬਣਾ ਕੇ ਬਾਈ ਪੂਰੀਆਂ ਹੀ ਨਹੀਂ ਬਣਨੀਆਂ ਕਿਉਂ ਨਹੀਂ ਬਣਨੀ ਵੇਖ ਤਾਂ ਸਹੀ ਕਿਵੇਂ ਪੈਂਦੀ ਆ ਬਾਈ ਪੈੜਿਆਂ ਦੇ ਗਾਂ ਤਾਂ ਜਾ ਕੇ ਖੱਪਾ ਹੋ ਜਾਣਾ ਓਵੇਂ ਨਹੀਂ ਬਾਈ ਵੱਜੂ ਅੱਛਾ ਉੱਥੇ ਜਾ ਕੇ ਵੱਜੂ ਮੁੰਡਾ ਹੁਣ ਆਪਾਂ ਨਵੀਆਂ ਪਲੇਟਾਂ ਵੀ ਤਿਆਰ ਕਰ ਲਈਆਂ ਫੇਰ ਜਾਂਦਾ ਕਮੈਂਟ ਕਰ ਦੇ ਜੈ ਹੈਪੀ
ਨਵੀਆਂ ਪਲੇਟਾਂ ਵੀ ਤਿਆਰ ਕਰ ਲਈਆਂ ਹੁਣ ਆਪਾਂ ਬਸ ਇਹ ਚ ਸੱਲ ਮਾਰਦੇ ਆ ਸ਼ੀਸ਼ੇ ਦੀ ਮਾਰ ਕੇ ਤੇ ਫਿਰ ਵੇਖਦੇ ਕੀ ਪਲੇਟ ਦਾ ਆਪਾਂ ਕੱਢ ਲਿਆ ਖਾਂਚਾ ਇਹ ਸਹੀ ਕੱਢਿਆ ਹੁਣ ਆ ਸੱਲਾਂ ਦੇ ਨਿਸ਼ਾਨ ਲਾ ਲਏ ਇੱਕ ਤਾਰ ਲਾ ਲਿਆ ਸੀਗਾ ਤੇ ਇੱਕ ਕਿਧਰ ਗਿਆ ਕਾਂ ਲਾ ਲਿਆ ਸੀਗਾ ਇਹ ਕਾਂ ਲਾਇਆ ਸੱਚ ਤੇ ਇੱਕ ਕਾਂ ਲਾਇਆ ਸੀਗਾ ਦੋਵਾਂ ਦੇ ਕਿਹੜਾ ਲਾਇਆ ਫਿਰ ਵੇਖਦੇ ਆ ਕੀ ਬਣਦਾ ਤੇ ਆਹ ਆਪਣੀ ਗਲਤ ਹੋ ਗਈ ਚੱਲ ਕੋਈ ਨਹੀਂ ਗਲਤ ਹੋਊਗਾ ਫਿਰ ਹੀ ਸਹੀ ਹੋਊਗਾ ਕਿ ਨਹੀਂ ਚੱਲ ਕੋਈ ਨਹੀਂ ਮੁੰਡਿਓ ਤੇ ਆਹ ਹੁਣ ਬਣਾ ਕੇ ਫਿਰ ਵੇਖਦੇ ਆ ਸੱਲਾਂ ਦੇ ਨਿਸ਼ਾਨ ਲਾ ਲਏ ਆ ਸੱਲ ਮਾਰਦੇ ਆ ਫਿਰ ਵੇਖਦੇ ਵਰਦੀ ਤੇ ਤਾਂ ਪਹਿਲਾਂ ਹੀ ਵਰ ਲੱਗ ਗਈ ਪਲੇਟ 'ਚ ਵੀ ਵੜੀ ਜਾਂਦੀ ਆ ਮੇਰੇ ਵੀਰਿਓ ਤੇ ਬਾਕੀ ਗੈਸ ਕਟਿੰਗ ਕੀਤੀ ਆ ਮੁੰਡੇ ਨੇ ਕਹਿੰਦੇ ਪੂਰੀ ਮੈਂ ਤਾਂ ਬੈਠਾ ਸੀਗਾ ਥੋੜ੍ਹੀ ਰੈਸਟ ਕਰਦਾ ਪਿਆ ਸੀਗਾ ਤੇ ਮੁੰਡਾ ਕਟਿੰਗ ਕੁਟਿੰਗ ਕਰਕੇ ਲੈ ਕੇ ਆਇਆ ਇੰਨੀ ਕੁ ਠੰਡੀ ਹੋਈ ਪਈ ਆ ਤੁਸੀਂ ਹਿਸਾਬ ਲਾ ਲਓ ਵੀ ਹੱਥ 'ਚ ਭਾਫਾ ਹੀ ਨਿਕਲੀ ਜਾਣੀ ਇੰਨੀ ਠੰਡੀ ਯਾਰ ਕਮਾਲ ਹੀ ਕੀਤੀ ਪਈ ਹੈਪੀ ਯਾਰ ਬਾਈ ਫ੍ਰੀਜ ਹੀ ਕੀਤਾ ਪਿਆ ਕੰਮ ਯਾਰ ਜਮਾਂ ਨਾਈਟ੍ਰੋਜਨ ਬੋ ਕੇ ਲਿਆ ਅੱਛਾ ਚੱਲ ਕੋਈ ਨਹੀਂ ਆਹ ਲਾ ਬਾਈ ਮਿੱਤਰਾ ਤੇ ਬਾਕੀ ਓਕੇ ਇੱਕ ਪਾਸਾ ਦਾ ਪੱਧਰਾ ਇਹਦਾ ਵੇਖੀ ਕਿਹੜਾ ਆਲਾ ਪਾਸਾ ਪੱਧਰਾ ਵੇਖ ਲੈਣਾ ਕੋਈ ਨਹੀਂ ਲਓ ਬਈ ਮੇਰੇ ਵੀਰਿਓ ਆਹ ਪੰਜ ਗਾਰਮੈਂਟ ਬਣਾਤਾ ਸੀਗਾ ਬਈ ਕੁਆਲਿਟੀ ਬਹੁਤ ਤੇਰੇ ਫੋਨ ਦੀ ਦਾ ਯਾਰ ਹਾਂ ਹਾਂ ਬਈ ਆਹ ਜਾ ਇਹ ਸੀਗਾ ਟ੍ਰੈਕਰ ਦੀ ਨਾ ਆਪਾਂ ਦੇਖ ਗਈ ਆਪਣੀ ਠੀਕ ਆ ਤੇ ਇਹ ਨਾ ਫਿਰ ਉਹ ਹਿਸਾਬ ਨਾਲ ਅਡਜਸਟ ਕਰਨੀ ਪੈਣੀ ਆ ਇੱਧਰ ਨਾ ਕਲੰਪ ਨਾ ਟੱਚ ਹੁੰਦਾ ਫਿਰ ਆਹ ਥੱਲੇ ਭੱਜੀ ਭੁੱਜੀ ਨਾ ਟੱਚ ਹੁੰਦਾ ਤਾਂ ਕਰਕੇ ਅਸੀਂ ਵੈਲਡ ਨਹੀਂ ਕੀਤਾ ਉਹਦੀ ਜਿਹੜੀ ਦਰਦ ਬਹੁਤ ਥੋੜ੍ਹੀ ਜਿਹੀ ਨੀਵੀਂ ਲੱਗੀ ਵੀ ਆ ਉਸੇ ਕਰਕੇ ਮੈਂ ਕਿਹਾ ਵੀ ਮੁੜ ਕੇ ਫਰਕ ਪੈ ਜਾਣਾ ਮੈਂ ਫਿਰ ਦੁਬਾਰਾ ਪੱਟਣਾ ਬਣਾਇਆ ਤੁਹਾਨੂੰ ਆਖਿਆ ਮੈਂ ਸੁਬਾਹ ਇੱਥੇ ਟਰੈਕਟਰ ਲਿਆ ਕੇ ਨਾ ਭਾਅ ਜੀ ਸੈੱਟ ਹੋ ਗਿਆ ਆਪਣਾ ਜੋ ਆਪਣਾ ਟਰੈਕਟਰ ਸੈੱਟ ਹੋ ਗਿਆ ਅਤੇ ਫਿਰ ਆਪਾਂ ਉਹ ਕਰਕੇ ਅਤੇ ਫਿਰ ਆਪਾਂ ਵੈਲਡ ਕਰ ਸਕਦੇ ਇੱਥੇ ਲਿਆ ਕੇ ਠੀਕ ਹੈ ਅਤੇ ਬਾਕੀ ਹੁਣ ਆਹ ਭੱਜੀ ਲਾਈ ਆਵਾਜ਼ ਲੈ ਤੇ ਮੁੰਡੇ ਕੱਲ ਨੂੰ ਆਪਾਂ ਇਹਦਾ ਵੀ ਭੱਠੀ ਭੁੱਠੀ ਤੇ ਊਂ ਪਲੇਟ ਪਲੂਟ ਬਣ ਗਈ ਆ ਬਸ ਇਹਦੀ ਕੱਲ ਹਾਂ ਇਸੇ ਦੀ ਕਾਪੀ ਬਣਾ ਕੇ ਤੇ ਉਹ ਹੋ ਜਾਣਾ ਓਕੇ ਕੰਮ ਕੱਲ ਨੂੰ ਆਪਾਂ ਏਅਰ ਕਲੀਨਰ ਇੱਧਰ ਫਿੱਟ ਕਰ ਦੇਣਾ ਅੱਜ ਤੁਹਾਨੂੰ ਪਤਾ ਵੀ ਅੱਜ ਤਾਂ ਕਣੇ ਕੁੜੇ ਇਹ ਲਿਆਉਣ ਕੜੇ ਕਹੀ ਜਾਂਦਾ ਪਲੇਟਾਂ ਪਲੂਟਾਂ ਹੀ ਲਿਆਉਣ ਦੇ ਚੱਕਰ 'ਚ ਹੀ ਰਹਿ ਗਏ ਬਸ ਇਹੀ ਟਾਈਮ ਸਾਡਾ ਬਰਬਾਦ ਹੋ ਗਿਆ ਕਹਿੰਦਾ ਭਾਵ ਵੀ ਟਾਈਮ ਚੱਲ ਸਮਾਨ ਤਾਂ ਫਿਰ ਵੀ ਲਿਆਉਣਾ ਪੈਣਾ ਸੀਗਾ ਤੇ ਬਾਕੀ ਕੋਈ ਚੱਕਰ ਨਹੀਂ ਗਾ ਕੱਲ ਨੂੰ ਆ ਕੇ ਰੈਡੀ ਕਰਦੇ ਹਾਂ ਵੇਖਦੇ ਹਾਂ ਪਹਿਲਾਂ ਤਾਂ ਹੈਪੀ ਵਾਲਾ ਰੈਡੀ ਹੋ ਜੇ ਪਹਿਲਾਂ ਤਾਂ ਹੈਪੀ ਵਾਲਾ ਰੈਡੀ ਹੋ ਜੇ ਹੈਪੀ ਨੇ ਵਿਚਾਰ ਨਹੀਂ ਜਾਣਾ ਫਰੀਦਕੋਟ ਕਿ ਨਹੀਂ ਹੈਪੀ ਤੇ ਹਾਂ ਸੋਹਣਾ ਤਾਂ ਬਣਨਾ ਹੀ ਸੀਗਾ ਫਿਰ ਤੇ ਮੁੰਡੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਹੁਣ ਅਸੀਂ ਜਾਂਦੇ ਹਾਂ ਤੇ ਟਾਈਮ ਪਤਾ ਨਹੀਂ ਯਾਰ ਕਿੰਨਾ ਟਾਈਮ ਕਿੰਨਾ ਹੋ ਗਿਆ ਜੀ ਸਬਸਕ੍ਰਾਈਬ ਮੈਨੂੰ ਪਤਾ ਅੱਧੇ ਬੰਦੇ ਸਬਸਕ੍ਰਾਈਬ ਨਹੀਂ ਕਰਦੇ ਜਿਹੜੇ ਨਵੇਂ ਵਿਊਅਰ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਘੈਂਟ ਲੱਗੀ ਵੀਡੀਓ ਤਾਂ ਤੇ ਓਕੇ ਬਾਏ ਗਾਈਸ ਟੇਕ ਕੇਅਰ।